ਇੱਕ ਤੇ ਸਾਰੇ ਪੇਰੈਂਟਸ ਕੋਲ ਟਾਈਮ ਨਹੀਂ ਹੈ। ਬਿਲਕੁਲ ਯਾ। ਦੂਸਰਾ ਵੀ ਇਸ ਗੱਲ 'ਤੇ ਵੀ ਡਿਪੈਂਡ ਕਰਦਾ ਕਿ ਪੇਰੈਂਟਸ ਦਾ ਆਪਣਾ ਐਜੂਕੇਸ਼ਨ ਦੀ ਕੀ ਬੈਕਗਰਾਊਂਡ ਹੈ। ਹਾਂਜੀ, ਕਈ ਹੈਲਪ ਕਰ ਸਕਦੇ ਨੇ, ਕਈ ਚਾਹ ਕੇ ਵੀ ਹੈਲਪ ਨਹੀਂ ਕਰ ਸਕਦੇ ਯਾ। ਐਂਡ ਉਹਦੇ 'ਚ ਵੀ ਆਈ ਥਿੰਕ ਉਹਦੇ 'ਚ ਵੀ ਦੋ ਡਿਵੀਜ਼ਨਸ ਨੇ ਕਿ ਤੁਹਾਡੀ ਐਜੂਕੇਸ਼ਨ ਕੈਨੇਡੀਅਨ ਆ ਕਿ ਤੁਹਾਡੀ ਐਜੂਕੇਸ਼ਨ ਮੇ ਬੀ ਆਪਦੀ ਕੰਟਰੀ ਦੀ ਆ। ਕਈ ਬੱਚਿਆਂ ਕੋਲ ਇੰਨਾ ਹੋਮਵਰਕ ਹੁੰਦਾ ਵੀ ਉਹਨਾਂ ਤੋਂ ਤਾਂ ਉਹੀ ਨਹੀਂ ਹੈਂਡਲ ਹੁੰਦਾ। ਹਾਂਜੀ, ਫਿਰ ਤੁਸੀਂ ਉਹਨੂੰ ਪ੍ਰਾਈਵੇਟ ਹੋਰ ਬਾਹਰ ਵੀ ਕਿਤੇ ਹੋਰ ਮਤਲਬ ਉਹ ਪੜ੍ਹਨਾ ਸ਼ੁਰੂ ਕਰ ਦੇਣਾ। ਹਾਂਜੀ, ਅਤੇ ਬਹੁਤ ਜ਼ਿਆਦਾ ਉਹਨਾਂ 'ਤੇ ਭਾਰ ਹੋ ਜਾਏਗਾ। ਕਿ ਇੱਥੋਂ ਦਾ ਸਕੂਲ ਸਿਸਟਮ ਬਹੁਤ ਵਧੀਆ ਅਤੇ ਇੱਥੇ ਉਹ ਜਿਹੜਾ ਸਾਡਾ ਟਿਊਸ਼ਨਾਂ ਵਾਲਾ ਕਲਚਰ ਸੀ ਹਾਂਜੀ, ਵੀ ਉਹਦੀ ਜ਼ਰੂਰਤ ਨਹੀਂ ਹੈ। ਰਾਈਟ। ਅਤੇ ਕਿਉਂਕਿ ਇੱਥੇ ਜਿਹੜੇ ਟੀਚਰ ਨੇ ਕਾਫੀ ਧਿਆਨ ਦਿੰਦੇ ਨੇ ਸਟੂਡੈਂਟਸ ਵੱਲ, ਬੱਚਿਆਂ ਵੱਲ, ਇਸ ਕਰਕੇ ਉੱਥੇ ਕਾਫੀ ਤਸੱਲੀ ਉਹਨਾਂ ਦੀ ਹੁੰਦੀ ਹੈ ਅਤੇ ਉਹਨਾਂ ਨੂੰ ਹੋਰ ਬਾਹਰੋਂ ਹੈਲਪ ਦੀ ਲੋੜ ਨਹੀਂ ਹੈ, ਬਲਕਿ ਉਹਨਾਂ ਨੂੰ ਬਿਲਕੁਲ ਵੀ ਇਸ ਪਾਸੇ ਨਹੀਂ ਪੈਣਾ ਚਾਹੀਦਾ। ਰਾਈਟ। ਪਰ ਕੀ ਤੁਹਾਨੂੰ ਕੀ ਲੱਗਦਾ ਕਿ ਤੁਸੀਂ ਵੀ ਇਸ ਤਰ੍ਹਾਂ ਦੀ ਜ਼ਰੂਰਤ ਹੈਗੀ ਹੈ ਇੱਥੇ? ਨਿਮਰਤ, ਤੁਸੀਂ ਖੁਦ ਟਿਊਟਰਿੰਗ ਸੈਕਟਰ 'ਚੋਂ, ਹਾਂਜੀ, ਤੁਹਾਡਾ ਵਾਹ ਪੈਂਦਾ ਸਟੂਡੈਂਟਸ ਨਾਲ। ਰਾਈਟ। ਆਪਣੀ ਕਮਿਊਨਿਟੀ 'ਚ ਕਿਹਨਾਂ ਸਬਜੈਕਟਸ ਦੇ ਵਿੱਚ ਸਟੂਡੈਂਟਸ ਦੀ ਜ਼ਿਆਦਾ ਪ੍ਰੋਬਲਮ ਹੈ? ਆਈ ਫੀਲ ਲਾਈਕ ਮੈਥ ਫॉर श्योर। ਮੈਥ ਮਤਲਬ ਮੇਰੇ ਖਿਆਲ ਇਹ ਤਾਂ ਯੂਨੀਵਰਸਲ ਪ੍ਰੋਬਲਮ ਹੈ। ਯੂਨੀਵਰਸਲ ਪ੍ਰੋਬਲਮ ਹੈ। ਅਤੇ ਹੁਣ ਅਸੀਂ ਜਿਸ ਟੌਪਿਕ 'ਤੇ ਗੱਲ ਕਰਨੀ ਆ ਉਹਦੇ 'ਚ ਇੱਕ ਅੱਜ ਕੱਲ੍ਹ ਬੱਚਿਆਂ ਦੀ ਜਿਹੜੀ ਸਕੂਲਿੰਗ ਨੂੰ ਲੈ ਕੇ ਇੱਕ ਚੈਲੰਜ ਜੋ ਦੇਖਣ 'ਚ ਆ ਰਿਹਾ, ਕਿਉਂਕਿ ਪਾਪੂਲੇਸ਼ਨ ਵਧੀ ਹੈ, ਸਕੂਲਾਂ 'ਚ ਵੀ ਭੀੜ ਵਧੀ ਹੈ, ਸਕੂਲ ਜਿਹੜੇ ਰਿਸੋਰਸਿਸ ਨੇ ਉਹ ਲਿਮਟਡ ਨੇ। ਇਹਦੇ ਬਾਰੇ ਟੀਚਰਸ ਵੀ ਸ਼ਿਕਾਇਤ ਕਰਦੇ ਨੇ ਅਕਸਰ, ਜਿਹੜੀਆਂ ਟੀਚਰਸ ਦੀਆਂ ਬੋਡੀਜ਼, ਕਿ ਕਲਾਸਰੂਮ 'ਚ ਸਟੂਡੈਂਟਸ ਦੀ ਗਿਣਤੀ ਜ਼ਿਆਦਾ ਹੋਣ ਕਰਕੇ ਜਿਹੜੇ ਐਜੂਕੇਟਰ ਨੇ, ਟੀਚਰ ਨੇ, ਉਹਨਾਂ ਨੂੰ ਚੈਲੰਜਸ ਨੇ ਕਿ ਉਹ ਬਹੁਤ ਪਰਸਨਲਾਈਜ਼ਡ ਜਿਹੜਾ ਟ੍ਰੇਨਿੰਗ ਉਹ ਨਹੀਂ ਦੇ ਪਾ ਸਕਦੇ ਸਟੂਡੈਂਟਸ ਨੂੰ, ਕਿਉਂਕਿ ਗਰੁੱਪ ਵੱਡੇ ਨੇ ਅਤੇ ਬਹੁਤ ਸਾਰੇ ਬੱਚੇ ਨੇ ਜਿਨ੍ਹਾਂ ਨੂੰ ਇਸ ਤਰ੍ਹਾਂ ਜ਼ਰੂਰਤ ਹੁੰਦੀ ਹੈ ਕਿ ਉਹਨਾਂ ਨੂੰ ਖਾਸ ਧਿਆਨ ਦਿੱਤਾ ਜਾਏ, ਇੰਡੀਵਿਜੂਅਲਾਈਜ਼ਡ ਉਹਨਾਂ ਦੀ ਜਿਹੜੀ ਟ੍ਰੇਨਿੰਗ ਹੋ ਸਕੇ, ਉਹਨਾਂ ਵੱਲ ਧਿਆਨ ਦਿੱਤਾ ਜਾ ਸਕੇ। ਸੋ ਇਹ ਇੱਕ ਚੈਲੰਜ ਹੈ ਅਤੇ ਇਹਦੇ 'ਚ ਕਿਵੇਂ ਕੀਤਾ ਜਾ ਸਕਦਾ? ਪਹਿਲੀ ਗੱਲ ਤਾਂ ਇਹਦੀ ਇੰਪੋਰਟੈਂਸ ਕੀ ਹੈ ਅਤੇ ਦੂਸਰਾ ਇਹਦਾ ਫਿਰ ਹੱਲ ਕੀ ਹੋ ਸਕਦਾ? ਕਿਉਂਕਿ ਸਕੂਲ ਸਿਸਟਮ ਇੱਕਦਮ ਚੇਂਜ ਕਰਨਾ ਤਾਂ ਸਾਡੇ ਹੱਥ ਵੱਸ ਨਹੀਂ ਹੈ, ਪਰ ਪੈਰੈਂਟਸ ਕੀ ਕਰ ਸਕਦੇ ਨੇ ਉਸ ਬਾਰੇ ਅਸੀਂ ਗੱਲਬਾਤ ਕਰਾਂਗੇ। ਅਤੇ ਸਾਡੇ ਨਾਲ ਸਟੂਡੀਓ 'ਚ ਨਿਮਰਤ ਗਿੱਲ ਨੇ, ਜਿਹੜੇ ਕਿ ਐਜੂਕੇਸ਼ਨ ਅਤੇ ਕੋਚਿੰਗ ਅਤੇ ਇਹਨਾਂ ਚੀਜ਼ਾਂ ਨਾਲ ਜੁੜੇ ਹੋਏ ਨੇ ਅਤੇ ਇਹਨਾਂ ਦਾ ਆਪਣਾ ਸੈਕਟਰ ਹੈ। ਨਿਮਰਤ, ਗੁੱਡ ਮਾਰਨਿੰਗ ਸ਼ਮੀਲ ਜੀ। ਵੈਸੇ ਤਾਂ ਇੱਕ ਆਰਗੂਮੈਂਟ ਤਾਂ ਇਹ ਦਿੱਤੀ ਜਾਂਦੀ ਹੈ ਜੀ ਕਿ ਹੁਣ ਸਕੂਲ ਸਾਡਾ ਸਿਸਟਮ ਬੜਾ ਵਧੀਆ, ਹਾਂਜੀ, ਉੱਥੇ ਹਰ ਤਰ੍ਹਾਂ ਦੇ ਸਾਧਨ ਅਵੇਲੇਬਲ ਨੇ ਅਤੇ ਇਸ ਕਰਕੇ ਕੋਈ ਪ੍ਰੋਬਲਮ ਹੈ ਨਹੀਂ। ਰਾਈਟ। ਪਰ ਇਹ ਹੁਣ ਸੱਚਾਈ ਹੈ ਕਿ ਇਸ ਵੇਲੇ ਕਲਾਸ ਜਿਹੜੇ ਗਰੁੱਪ ਨੇ ਵੱਡੇ ਹੋ ਗਏ ਨੇ। ਬਿਲਕੁਲ। ਅਤੇ ਉਹਦੇ 'ਚ ਇਹੋ ਜਿਹੇ ਸਟੂਡੈਂਟਸ, ਮੈਂ ਤਾਂ ਇਹ ਸੁਣਿਆ, ਤੁਸੀਂ ਵੀ ਮੰਨਦੇ ਹੋ ਕਿ ਇਹੋ ਜਿਹੇ ਸਟੂਡੈਂਟਸ ਹੁੰਦੇ ਨੇ, ਕਾਫੀ ਵੱਡੀ ਗਿਣਤੀ ਉਹਨਾਂ ਦੀ ਹੋ ਸਕਦੀ ਹੈ, ਜਿਨ੍ਹਾਂ ਨੂੰ ਸਪੈਸ਼ਲ ਧਿਆਨ ਦੀ ਜ਼ਰੂਰਤ ਹੁੰਦੀ ਹੈ? ਹਾਂਜੀ, ਬਿਲਕੁਲ। ਹੁਣ ਅਸੀਂ ਪੈਰੈਂਟਸ ਕੋਈ ਸਕੂਲ ਸਿਸਟਮ ਤਾਂ ਬਦਲ ਨਹੀਂ ਸਕਦੇ, ਉਹ ਕੀ ਕਰ ਸਕਦੇ ਨੇ? ਸੋ ਜੇ ਆਪਾਂ ਸ਼ੁਰੂ ਤੋਂ ਗੱਲ ਕਰੀਏ ਤਾਂ ਵੀਰ ਟਾਕਿੰਗ ਅਬਾਊਟ ਪਰਸਨਲਾਈਜ਼ਡ ਵਰਸਸ ਰੈਗੂਲਰ ਕਲਾਸ ਸੈਟਿੰਗ। ਸੋ ਜਦੋਂ ਇੱਕ ਕਲਾਸ 'ਚ ਬੱਚੇ ਬੈਠੇ ਹੁੰਦੇ ਆ, ਐਸਪੈਸ਼ਲੀ ਹੁਣ ਜਿਵੇਂ ਤੁਸੀਂ, ਯੂਰ ਰਾਈਟ, ਕਲਾਸ ਸਾਈਜ਼ਸ ਵੱਡੇ ਹੋ ਰਹੇ ਆ, ਓਨਟਾਰੀਓ 'ਚ ਪਾਪੂਲੇਸ਼ਨ ਬਹੁਤ ਜ਼ਿਆਦਾ, ਵੀ ਕੈਨ ਕੰਟਰੋਲ ਦਾ ਫਸਟ ਆਫ ਆਲ, ਰਾਈਟ। ਓਬਵੀਅਸਲੀ ਗਵਰਨਮੈਂਟ ਕਰ ਰਹੀ ਆ ਅ ਲੋਟ ਆਫ ਇਨੀਸ਼ੀਏਟਿਵਸ, ਬਟ ਆਪਾਂ ਪ੍ਰੈਜ਼ੈਂਟ ਦੀ ਗੱਲ ਕਰਦੇ ਹਾਂ। ਸੋ ਓਵਰਸਾਈਜ਼ਡ ਕਲਾਸਰੂਮਸ ਕਰਕੇ ਟੀਚਰ ਦਾ ਹੱਥ 'ਚ ਨਹੀਂ ਹੈਗਾ ਕਿ ਉਹ ਸਾਰੇ ਬੱਚਿਆਂ ਨੂੰ ਇੰਡੀਵਿਜੂਅਲਾਈਜ਼ਡ ਅਟੈਂਸ਼ਨ ਦੇਣ। ਉਹ ਹੁੰਦਾ ਕਿ ਇੱਕ ਵਾਰੀ ਪੜ੍ਹਾਤਾ ਅਤੇ ਚਲੋ ਸਾਰਿਆਂ ਨੂੰ ਸਮਝ ਆ ਗਿਆ। ਹਾਵੈਵਰ ਦੈਟਸ ਨਾਟ ਟਰੂ। ਸਾਰੇ ਬੱਚਿਆਂ ਦਾ ਲਰਨਿੰਗ ਸਟਾਈਲ ਬਹੁਤ ਡਿਫਰੈਂਟ ਹੁੰਦਾ। ਕਈਆਂ ਨੂੰ ਮੇਬੀ ਦੇ ਲਰਨ ਮੋਰ ਵਿਥ ਵਿਜ਼ੂਅਲਸ, ਕਈਆਂ ਨੂੰ ਜ਼ਿਆਦਾ ਪ੍ਰੈਕਟਿਸ ਕਰਕੇ ਹੁੰਦਾ, ਰਿਵਿਜ਼ਨ ਕਰਕੇ ਹੁੰਦਾ, ਪਰ ਉਹ ਜਿਹੜੇ ਸਟਾਈਲਸ ਨੇ ਉਹ ਅਕੋਮੋਡੇਟ ਕਰਨੇ ਇੱਕ ਜਗ੍ਹਾ 'ਤੇ ਇਟਸ ਵੈਰੀ ਹਾਰਡ, ਵਿਚ ਇਜ਼ ਵਾਈ ਜਿਹੜੇ ਟੀਚਰਸ ਨੇ ਉਹ ਕਰ ਤਾਂ ਦਿੰਦੇ ਹੋ ਕਿ ਉਹ ਹੋਮਵਰਕ ਦੇ ਦਿੰਦੇ ਆ, ਉਹ ਸਾਰਾ ਸਕੂਲ ਵਰਕ ਕਰਾਉਂਦੇ ਆ, ਦੇ ਡੂ ਐਵਰੀਥਿੰਗ ਦੇ ਪੋਸੀਬਲੀ ਕੈਨ, ਬਟ ਐਟ ਦੀ ਐਂਡ ਆਫ ਦ ਡੇ ਜੇ ਬੱਚੇ ਨੂੰ ਸਮਝ ਹੀ ਨਹੀਂ ਆਉਂਦਾ ਦੈਨ ਦੇयर ਇਜ਼ ਨੋ ਪੁਆਇੰਟ। ਸੋ ਬੇਸਿਕਲੀ ਪੈਰੈਂਟਸ ਨੂੰ ਖੁਦ ਧਿਆਨ ਦੇਣਾ ਪਊਗਾ। ਬਿਲਕੁਲ, ਐਗਜ਼ੈਕਟਲੀ। ਸੋ ਉਹ ਕਹਿੰਦੇ ਆ ਕਿ ਐਜੂਕੇਸ਼ਨ ਬਿਗਿਨਸ ਐਟ ਹੋਮ। ਸੋ ਜਿਹੜਾ ਕੁਛ ਵੀ ਆ ਉਹ ਸਾਰਾ ਕੁਛ ਪਹਿਲਾਂ ਘਰੇ ਸ਼ੁਰੂ ਹੁੰਦਾ। ਪੇਰੈਂਟਸ ਨੂੰ ਦੇਣਾ ਚਾਹੀਦਾ ਧਿਆਨ ਇਨ ਦ ਸੈਂਸ ਕਿ ਦੇ ਹੈਵ ਟੂ ਲੁੱਕ ਐਟ, ਮੇਰਾ ਬੱਚੇ ਨੂੰ ਸਮਝ ਵੀ ਆ ਰਹੀ ਆ, ਇਹਦਾ ਕੁਛ ਆਊਟਪੁੱਟ ਵੀ ਆ ਕਿ ਸਾਰੀ ਫੀਡ ਕਰੀ ਜਾਂਦੇ ਇਨਫੋਰਮੇਸ਼ਨ, ਬਟ ਇਜ਼ ਦੇयर ਐਨੀ ਆਊਟਪੁੱਟ? ਸੋ ਉਹ ਹੁੰਦਾ ਕਿ ਤੁਸੀਂ are you preparing them for the future? ਕਿਉਂਕਿ independent learning ਤਾਂ it's going to be a part of life. So ਜੇ ਉਹਨਾਂ ਨੂੰ basic ਹੀ ਨਹੀਂ ਸਮਝ ਆਏ, if they don't understand ਕਿ how to do, let's say math, or how to do, let's say science or something, right? But ਉਹ field 'ਚ ਜਾਣਾ ਚਾਹੁੰਦੇ ਆ, it's very hard for kids to then adjust ਵੀ ਅਸੀਂ ਫਿਰ ਕੀ ਕਰੀਏ at the end. So parents ਦਾ ਰੋਲ ਬਹੁਤ ਵੱਡਾ ਹੁੰਦਾ। ਪੈਰੈਂਟਸ ਮਤਲਬ
ਧਿਆਨ ਦੇ ਸਕਦੇ ਨੇ, ਪਰ ਉਹਦੇ 'ਚ ਵੀ ਇੱਕ ਪ੍ਰੋਬਲਮ ਇਹ ਦੇਖੀ ਹੈ ਆਪਣੀ ਕਮਿਊਨਿਟੀ 'ਚ, ਇੱਕ ਤਾਂ ਸਾਰੇ ਪੈਰੈਂਟਸ ਕੋਲ ਟਾਈਮ ਨਹੀਂ ਆ। ਬਿਲਕੁਲ, ਯਾ। ਦੂਸਰਾ ਵੀ ਇਸ ਗੱਲ 'ਤੇ ਵੀ ਡਿਪੈਂਡ ਕਰਦਾ ਕਿ ਪੈਰੈਂਟਸ ਦਾ ਆਪਣਾ ਐਜੂਕੇਸ਼ਨ ਦੀ ਕੀ ਬੈਕਗਰਾਊਂਡ ਹੈ। ਹਾਂਜੀ। ਕਈ ਹੈਲਪ ਕਰ ਸਕਦੇ ਨੇ, ਕਈ ਚਾਹ ਕੇ ਵੀ ਹੈਲਪ ਨਹੀਂ ਕਰ ਸਕਦੇ। ਯਾ, ਐਂਡ ਉਹਦੇ 'ਚ ਵੀ ਆਈ ਥਿੰਕ ਉਹਦੇ 'ਚ ਵੀ 2 ਡਿਵੀਜ਼ਨਸ ਨੇ ਕਿ ਤੁਹਾਡੀ ਐਜੂਕੇਸ਼ਨ ਕੈਨੇਡੀਅਨ ਆ ਕਿ ਤੁਹਾਡੀ ਐਜੂਕੇਸ਼ਨ ਮੇ ਬੀ ਆਫ ਦੀ ਕੰਟਰੀ ਦੀ ਆ, ਐਂਡ ਦੈਨ ਦੇ ਕੈਂਟ ਰਿਲੇਟ। ਜਿਵੇਂ ਇੱਥੋਂ ਦੀ ਐਜੂਕੇਸ਼ਨ ਇਜ਼ ਕਾਈਂਡ ਆਫ ਡਿਫਰੈਂਟ ਦੈਨ ਜਿਵੇਂ ਤੁਸੀਂ ਪੜ੍ਹੇ ਹੋਏ ਹੋ। ਉਹ ਜਨਰੇਸ਼ਨਲ ਜਿਹੜਾ ਗੈਪ ਆ ਉਹ ਵੀ ਪੇਰੈਂਟਸ ਨਹੀਂ ਕਵਰ ਕਰ ਪਾਉਂਦੇ, ਚਾਹੇ ਉਹ ਕਰ ਸਕਦੇ ਆ, ਮੇ ਬੀ ਦੇ ਆਰ ਰੀਲੀ ਗੁੱਡ ਐਟ ਇਟ ਬਟ ਦੇ ਆਰ ਨਾਟ ਗੁੱਡ ਐਟ ਮੇਕਿੰਗ ਕਿਡਸ ਅੰਡਰਸਟੈਂਡ। ਸੋ ਉਹਦੇ 'ਚ ਵੀ ਇੱਕ ਡਿਵੀਜ਼ਨ ਆ ਜਾਂਦੀ। ਆਈ ਟੋਟਲੀ ਅਗਰੀ, ਪੇਰੈਂਟਸ ਚਾਹ ਕੇ ਵੀ ਨਹੀਂ ਹੈਲਪ ਕਰ ਪਾਉਂਦੇ ਉਸ ਵੇਲੇ। ਇਹ ਫਿਰ ਬੜੀ ਮੁਸ਼ਕਿਲ ਸਿਚੁਏਸ਼ਨ ਹੈ ਨਾ ਪੈਰੈਂਟਸ ਵਾਸਤੇ। ਯਾ, ਸੋ ਉਹੀ ਦੇਖਦੇ ਹਾਂ ਕਿ ਓਬਵੀਅਸਲੀ ਤੁਸੀਂ ਚਾਹੁੰਦੇ ਹੋ ਵੀ ਤੁਹਾਡਾ ਬੱਚਾ ਐਕਸੈਲ ਕਰੇ ਸਾਰੇ ਕਾਸੇ ਵਿੱਚ, ਯੂ ਵਾਂਟ ਦੈਮ ਟੂ ਬੀ ਅ ਸਕਾਲਰ, ਲੈਟਸ ਸੇ, ਰਾਈਟ? ਬਟ ਐਟ ਦੀ ਐਂਡ ਆਫ ਦ ਡੇ ਜੇ ਉਹਨਾਂ ਨੂੰ ਨਾ ਤਾਂ ਸਕੂਲ ਤੋਂ ਸਮਝ ਆਇਆ, ਨਾ ਉਹਨਾਂ ਨੂੰ ਬਾਹਰੋਂ ਹੈਲਪ ਮਿਲੀ, ਨਾ ਪੇਰੈਂਟਸ ਨੇ ਨਾ ਕਰ ਪਾਏ ਹੈਲਪ, ਰਾਈਟ? ਮੇ ਬਿਕਾਜ਼ ਆਫ ਟਾਈਮ ਕਰੰਚ, ਕਿਉਂਕਿ ਸਾਰੇ ਪੇਰੈਂਟਸ ਕੰਮ ਕਰਦੇ ਆ, ਕਈ ਤਾਂ 2 to 3 ਜੌਬਸ ਵੀ ਕਰਦੇ ਆ। ਦੇ ਬੇਅਰਲੀ ਸੀ ਦੇਅਰ ਕਿਡਸ ਐਟ ਨਾਈਟ ਐਂਡ ਦੇਅਰ ਲਾਈਕ ਓਕੇ ਹੋਮਵਰਕ ਕਰ ਲਿਆ, ਠੀਕ ਆ, ਸੌਂ ਜਾ, ਦੈਟਸ ਇਟ। ਸੋ ਉਹ ਉਹਨਾਂ ਦਾ ਸਕੈਜੂਲ ਹੁੰਦਾ। ਹਾਵੈਵਰ there are resources if you want to look at it externally, market ਵਿੱਚ ਬਹੁਤ resources ਨੇ ਜਿਹੜੇ parents use ਕਰ ਸਕਦੇ ਆ, because ਤੁਸੀਂ ਚਾਹੁੰਦੇ ਹੋ ਕਿ ਤੁਸੀਂ ਬੱਚੇ ਨੂੰ ਕਿਸੇ ਇਹੋ ਜਿਹੀ ਜਗ੍ਹਾ 'ਤੇ ਭੇਜੋ ਜਾਂ ਕੋਚਿੰਗ ਦਿਓ ਜਾਂ ਫਿਰ ਪੜ੍ਹਾਓ or something ਜਿੱਥੇ ਬੱਚੇ ਰਿਲੇਟ ਕਰ ਪਾਉਣ, where they know ਕਿ ਇਸ ਬੰਦੇ ਨੇ they went through what I'm going through, so that's very important ਕਿ ਤੁਸੀਂ ਜੇ ਨਹੀਂ ਕਰ ਪਾ ਰਹੇ ਘਰੇ then ਤੁਸੀਂ ਬਾਹਰ ਦੇਖੋ ਕਿ ਓਕੇ ਮੈਂ ਕੀ ਕਰ ਸਕਦਾ externally outside of school, maybe tell the teacher ki take more care of my kid, but ਉਹ ਵੀ ਕਿੰਨਾ ਕਰ ਸਕਦੇ ਆ, right? So as a parent I feel like ਤੁਹਾਡੀ responsibility ਸਭ ਤੋਂ ਜ਼ਿਆਦਾ ਕਿ ਤੁਸੀਂ ਇਨਵੈਸਟ ਕਰੋ ਆਪਣੇ ਬੱਚੇ 'ਚ। ਦੇਖੋ ਤੁਸੀਂ ਖੁਦ ਇਸ ਸੈਕਟਰ ਨਾਲ ਜੁੜੇ ਹੋਏ ਹੋ, ਰਾਈਟ? ਤੇ ਮੈਂ ਦੇਖਦਾ ਕਿ ਕਈ ਵਾਰ ਸਕੂਲਾਂ 'ਚ ਇਹ ਡਿਪੈਂਡ ਕਰਦਾ, ਮਤਲਬ ਅਲੱਗ-ਅਲੱਗ ਸਕੂਲਾਂ ਦਾ ਅਲੱਗ-ਅਲੱਗ ਸਿਸਟਮ ਹੈ, ਤੇ ਕਈ ਬੱਚਿਆਂ ਕੋਲ ਇੰਨਾ ਹੋਮਵਰਕ ਹੁੰਦਾ ਵੀ ਉਹਨਾਂ ਤੋਂ ਤਾਂ ਉਹੀ ਨਹੀਂ ਹੈਂਡਲ ਹੁੰਦਾ। ਹਾਂਜੀ। ਫਿਰ ਤੁਸੀਂ ਉਹਨੂੰ ਪ੍ਰਾਈਵੇਟ ਹੋਰ ਬਾਹਰ ਵੀ ਕਿਤੇ ਹੋਰ ਮਤਲਬ ਉਹ ਪੜ੍ਹਨਾ ਸ਼ੁਰੂ ਕਰ ਦੇਣਾ। ਹਾਂਜੀ। ਤੇ ਬਹੁਤ ਜ਼ਿਆਦਾ ਉਹਨਾਂ 'ਤੇ ਭਾਰ ਹੋ ਜਾਏਗਾ। ਬਿਲਕੁਲ, ਆਈ ਅਗਰੀ, ਬਟ ਆਲਸੋ ਜੇ ਤੁਹਾਨੂੰ ਹੋਮਵਰਕ ਮਿਲ ਰਿਹਾ ਤਾਂ ਇੱਥੇ ਇੰਨੀਆਂ ਰਿਸੋਰਸਿਸ ਹੈਗੀਆਂ ਨੇ ਕਿ ਤੁਸੀਂ ਟੀਚਰ ਨੂੰ ਕਹਿ ਸਕਦੇ ਹੋ ਵੀ ਮੇਰੇ ਤੋਂ ਮੇਬੀ ਕੰਪਲੀਟ ਨਹੀਂ ਹੋਇਆ ਜਾਂ ਮੈਨੂੰ ਸਮਝ ਨਹੀਂ ਆਇਆ ਔਰ ਸਮਥਿੰਗ ਲਾਈਕ ਦੈਟ, ਰਾਈਟ? ਓਬਵੀਅਸਲੀ ਜੇ ਤੁਸੀਂ ਐਕਸਟਰਨਲੀ ਬੱਚੇ ਨੂੰ ਪਾਉਂਦੇ ਹੋ ਉਹ ਵੀ ਹੋਮਵਰਕ ਦੇਣਗੇ, ਬਟ ਐਟਲੀਸਟ ਉਹ ਸਮਝਾਉਣਗੇ ਤਾਂ ਸਹੀ, ਐਟਲੀਸਟ ਉਹ ਤੁਹਾਨੂੰ ਹੈਲਪ ਤਾਂ ਕਰ ਪਾਉਣਗੇ ਹਾਊ ਟੂ ਮੇਬੀ ਹੈਵ ਅ ਡਿਫਰੈਂਟ ਪਰਸਪੈਕਟਿਵ ਔਨ ਥਿੰਗਸ, ਰਾਈਟ? ਔਰ ਮੇਬੀ ਤੁਹਾਨੂੰ ਕੋਈ ਮੈਥ ਦਾ ਕਨਸੈਪਟ ਨਹੀਂ ਸਮਝ ਆਇਆ, ਯੂ ਆਰ ਲੈਟਸ ਸੇ ਇਨ ਗ੍ਰੇਡ 8 ਔਰ ਗ੍ਰੇਡ 9, ਦੇਅਰਸ ਮਲਟੀਪਲ ਡਿਫਰੈਂਟ ਕਨਸੈਪਟਸ ਜਿਹੜੇ ਆ ਜਾਂਦੇ ਆ ਵਿਚ ਆਰ ਨਿਊ। ਸੋ ਜੇ ਤੁਸੀਂ ਬੱਚੇ ਨੂੰ ਮੇਬੀ ਬਾਹਰ ਭੇਜਦੇ ਹੋ ਈਵਨ ਐਟ ਹੋਮ, ਯੂ ਹੈਵ ਟੂ ਫਰਸਟ ਮੇਕ ਸ਼ੋਰ ਵੀ ਉਹ ਸਮਝਦੇ ਆ ਉਸ ਚੀਜ਼ ਨੂੰ, ਦੇ ਅੰਡਰਸਟੈਂਡ ਵਟ ਦੇ ਆਰ ਡੂਇੰਗ। ਕੱਲਾ ਕਾਪੀਆਂ ਭਰਨ ਨਾਲ ਆਈ ਡੋਂਟ ਫੀਲ ਲਾਈਕ ਵੀ ਹੋਮਵਰਕ ਹੋ ਗਿਆ। ਸੋ ਆਈ ਥਿੰਕ ਇੱਥੇ ਟੀਚਰਸ ਦਾ ਵੀ ਰੋਲ ਹੁੰਦਾ ਕਿ ਉਹ ਕਿੰਨਾ ਕੁ ਹੋਮਵਰਕ ਦਿੰਦੇ ਆ, ਕਿਹੜੇ ਟਾਈਪ ਦਾ ਹੋਮਵਰਕ ਦਿੰਦੇ ਆ, ਜਸਟ ਟੂ ਮੇਕ ਸ਼ੋਰ ਵੀ ਅੰਡਰਸਟੈਂਡਿੰਗ ਇਜ਼ ਬੀਇੰਗ ਫਾਸਟਰਡ। ਅਤੇ ਨਿਮਰਤ, ਜਿਵੇਂ ਮੈਂ ਪਰਸਨਲੀ ਇਹ ਗੱਲ ਮੰਨਦਾ ਰਿਹਾ ਕਿ ਇੱਥੋਂ ਦਾ ਸਕੂਲ ਸਿਸਟਮ ਬਹੁਤ ਵਧੀਆ, ਅਤੇ ਇੱਥੇ ਉਹ ਜਿਹੜਾ ਸਾਡਾ ਟਿਊਸ਼ਨਾਂ ਵਾਲਾ ਕਲਚਰ ਸੀ, ਹਾਂਜੀ, ਵੀ ਉਹਦੀ ਜ਼ਰੂਰਤ ਨਹੀਂ ਆ, ਰਾਈਟ? ਅਤੇ ਕਿਉਂਕਿ ਇੱਥੇ ਜਿਹੜੇ ਟੀਚਰ ਨੇ ਕਾਫੀ ਧਿਆਨ ਦਿੰਦੇ ਨੇ ਸਟੂਡੈਂਟਸ ਵੱਲ, ਬੱਚਿਆਂ ਵੱਲ, ਸੋ ਇਸ ਕਰਕੇ ਉੱਥੇ ਕਾਫੀ ਤਸੱਲੀ ਉਹਨਾਂ ਦੀ ਹੁੰਦੀ ਹੈ, ਅਤੇ ਉਹਨਾਂ ਨੂੰ ਹੋਰ ਬਾਹਰੋਂ ਹੈਲਪ ਦੀ ਲੋੜ ਨਹੀਂ ਹੈ, ਬਲਕਿ ਉਹਨਾਂ ਨੂੰ ਬਿਲਕੁਲ ਵੀ ਇਸ ਪਾਸੇ ਨਹੀਂ ਪੈਣਾ ਚਾਹੀਦਾ, ਰਾਈਟ? ਪਰ ਕੀ ਤੁਹਾਨੂੰ ਕੀ ਲੱਗਦਾ ਕਿ ਤੁਸੀਂ ਵੀ ਇਸ ਤਰ੍ਹਾਂ ਦੀ ਜ਼ਰੂਰਤ ਹੈਗੀ ਹੈ ਇੱਥੇ? ਸੋ ਆਈ ਕਾਈਂਡ ਆਫ ਅਗਰੀ ਵਿਥ ਯੂ। ਹਾਂਜੀ, ਜੇ ਆਪਾਂ ਪੁਰਾਣੇ ਟਾਈਮ ਦੀ ਗੱਲ ਕਰਦੇ ਹਾਂ ਤਾਂ ਕਲਾਸਿਸ ਛੋਟੀਆਂ ਹੁੰਦੀਆਂ ਸੀ, ਲੈਟਸ ਗੋ ਬੈਕ ਅ ਫਿਊ ਈਅਰਸ, ਰਾਈਟ? ਇੰਨੇ ਬੱਚੇ ਨਹੀਂ ਸੀ ਹੁੰਦੇ, ਵਾਜ਼ਨਟ ਓਵਰਸਾਈਜ਼ਡ, ਰਾਈਟ? ਵੀਆਰ ਨਾਟ ਟਾਕਿੰਗ ਅਬਾਊਟ ਜਸਟ ਦ ਸਾਈਜ਼, ਵੀਆਰ ਆਲਸੋ ਟਾਕਿੰਗ ਅਬਾਊਟ ਲਾਈਕ ਕੁਆਲਿਟੀ ਟਰਮ ਵਾਈਜ਼ ਐਜ਼ ਵੈਲ, ਰਾਈਟ? ਟੀਚਰਸ ਵੀ ਥੋੜ੍ਹੇ ਨੇ ਹੁਣ ਜੇ ਆਪਾਂ ਹੁਣ ਦੀ ਗੱਲ ਕਰੀਏ, ਰਾਈਟ? ਸੋ ਉਹਦੇ ਨਾਲ ਕੀ ਹੋ ਰਿਹਾ ਕਿ ਜਿਹੜੇ ਰੈਗੂਲਰ ਕਲਾਸ ਸੈਟਿੰਗ ਉਹਦੇ ਵਿੱਚ ਇੰਨੇ ਕੁ ਬੱਚੇ ਨੇ, ਲੈਟਸ ਸੇ ਈਵਨ ਇਫ ਦੇਅਰਸ 30 to 35 ਕਿਡਸ, ਉਹ ਇੱਕ ਟੀਚਰ ਲਈ ਇੰਡੀਵਿਜੂਅਲਾਈਜ਼ ਕਰਨਾ, ਉਹਨੂੰ ਬੱਚੇ ਨੂੰ ਅਟੈਂਸ਼ਨ ਦੇਣਾ, ਸਮਟਾਈਮਸ ਤਾਂ ਈਵਨ ਨਾਮ ਯਾਦ ਰੱਖਣਾ, ਇਟਸ ਕਾਈਂਡ ਆਫ ਹਾਰਡ, ਇਟਸ ਗੈਟਿੰਗ ਹਾਰਡ ਦੀਸ ਡੇਜ਼। ਸੋ ਆਪਾਂ ਸਾਰੇ ਬੱਚਿਆਂ ਨੂੰ ਜਨਰਲਾਈਜ਼ ਨਹੀਂ ਕਰ ਸਕਦੇ, ਆਪਾਂ ਉਹਨਾਂ ਨੂੰ ਇੱਕ ਬਾਕਸ 'ਚ ਹੀ ਫਿੱਟ ਨਹੀਂ ਕਰ ਸਕਦੇ ਕਿ ਓਕੇ ਇਫ ਆਈ ਟਾਕ ਦਿਸ ਪਰਸਨ ਸਮਥਿੰਗ ਦੇ ਅੰਡਰਸਟੂਡ, ਹੁਣ ਮੈਂ ਇਹਨੂੰ ਵੀ ਸਮਝਾਉਣਾ, ਇਹਨੂੰ ਵੀ ਸਮਝ ਆਉਣਾ। ਦੈਟਸ ਨਾਟ ਟਰੂ। ਦੀਸ ਡੇਜ਼ issues about mental health, issues about self-confidence, self-reflection, ਇਹ ਬਹੁਤ ਜ਼ਿਆਦਾ ਵੱਧ ਰਹੇ ਨੇ, ਰਾਈਟ? ਬੱਚਿਆਂ ਨੂੰ ਆਪਦੀ ਪਰਸਨੈਲਿਟੀ ਨੂੰ ਗਰੋ ਕਰਨ ਦਾ ਮੇਬੀ ਆਊਟਲੈਟ ਨਹੀਂ ਮਿਲ ਰਿਹਾ। ਦੈਟਸ ਆਲਸੋ ਬਿਕਾਜ਼ ਕਿਤੇ ਨਾ ਕਿਤੇ ਉਹਨਾਂ ਨੂੰ ਨਾ ਤਾਂ ਸਮਝਿਆ ਜਾ ਰਿਹਾ, ਨਾ ਉਹਨਾਂ ਦੇ ਨੀਡਸ ਦੇ ਅਕੋਰਡਿੰਗ ਆਪਾਂ ਕੁਛ ਐਡਜਸਟ ਕਰ ਰਹੇ ਹਾਂ। ਉੱਥੇ ਜਿਹੜਾ tuition culture, I think that comes in play, or more like private tutoring, or just coaching in general. So those kind of resources are really needed.
ਹੁਣ ਆਪਾਂ ਇਹ ਨਹੀਂ ਕਹਿ ਸਕਦੇ ਵੀ ਪਿਛਲੇ ਸਾਰੇ ਟਾਈਮਾਂ ਦਾ ਹੁਣ ਸੇਮ ਹੋਊਗਾ ਜਨਰੇਸ਼ਨਲ ਗੈਪ ਬਹੁਤ ਪੈ ਗਿਆ ਸੋ ਜੇ ਆਪਾਂ ਉਹੀ ਸਾਊਥ ਏਸ਼ੀਅਨ ਮੈਂਟੈਲਿਟੀ ਨਾਲ ਵੀ ਮੈਂ ਨਹੀਂ ਟਿਊਸ਼ਨ ਭੇਜਣੇ ਜਾਂ ਬੱਚੇ ਆਪੇ ਕਰ ਲੈਣ ਜਾਂ ਭੇਜਣੇ ਜ਼ਰੂਰ ਆ ਜਾਂ ਦੈਟਸ ਨਾਟ ਗੋਇੰ ਟੂ ਅਪਲਾਈ ਟੂ ਐਵਰੀਵਨ ਨਾ ਹੀ ਸਾਰਿਆਂ ਨੂੰ ਲੋੜ ਆ ਤੇ ਨਾ ਹੀ ਸਾਰਿਆਂ ਨੂੰ ਨਾ ਹੀ ਲੋੜ ਆ ਸੋ ਤੁਹਾਨੂੰ ਦੇਖਣਾ ਪੈਣਾ ਕਿ ਤੁਹਾਡੇ ਬੱਚੇ ਨੂੰ ਕਿੱਥੇ ਜ਼ਿਆਦਾ ਸਮਝ ਆ ਰਿਹਾ ਉਹਦਾ ਲਰਨਿੰਗ ਸਟਾਈਲ ਕੀ ਆ ਉਹਦੀਆਂ ਐਬਿਲਿਟੀਜ਼ ਕੀ ਆ ਉਹਦੇ ਹਿਸਾਬ ਨਾਲ ਉਹਦੀ ਓਵਰਆਲ ਜਿਹੜੀ ਸਕਸੈਸ ਆ ਜਿਹੜੀ ਗਰੋਥ ਆ ਯੂ ਹੈਵ ਟੂ ਡਿਸਾਈਡ ਅਕੋਰਡਿੰਗ ਟੂ ਦੈਟ ਸੋ ਤੁਸੀਂ ਮੰਨਦੇ ਹੋ ਕਿ ਵੀ ਕੁਛ ਬੱਚੇ ਇਹੋ ਜਿਹੇ ਨੇ ਉਹਨਾਂ ਦਾ ਨੰਬਰ ਬਾਰੇ ਡਿਫਰੈਂਟ ਓਪੀਨੀਅਨ ਹੋ ਸਕਦਾ ਕਿ ਜਿਨ੍ਹਾਂ ਨੂੰ ਸਕੂਲ ਸਿਸਟਮ ਤੋਂ ਬਾਹਰ ਹੈਲਪ ਦੀ ਲੋੜ ਪੈਂਦੀ ਹੈ ਬਿਲਕੁਲ ਆਈ ਟੋਟਲੀ ਅਗਰੀ ਬਿਕਾਜ਼ ਤੁਸੀਂ ਜਨਰਲਾਈਜ਼ ਬਿਲਕੁਲ ਵੀ ਨਹੀਂ ਕਰ ਸਕਦੇ ਐਸਪੈਸ਼ਲੀ ਅੱਜ ਦੇ ਦਿਨਾਂ 'ਚ ਤਾਂ ਬਿਲਕੁਲ ਵੀ ਨਹੀਂ ਤੁਸੀਂ ਨਹੀਂ ਮੰਨ ਸਕਦੇ ਕਿ ਜੇ ਮੈਂ ਇੱਦਾਂ ਸੀ ਐਜ਼ ਅ ਪੇਰੈਂਟ ਔਰ ਮੇ ਬੀ ਐਜ਼ ਅ ਚਾਈਲਡ 20 years ago ਤਾਂ ਮੇਰੇ ਬੱਚੇ ਵੀ ਇੱਦਾਂ ਹੀ ਹੋਣ ਦੈਟਸ ਨਾਟ ਟਰੂ ਮੇ ਬੀ ਤੁਹਾਡੇ ਬੱਚੇ ਵਿੱਚ ਕੈਰੈਕਟਰਿਸਟਿਕਸ ਇਹੋ ਜਿਹੀਆਂ ਨੇ ਜਾਂ ਉਹ ਗਰੋ ਹੀ ਕਿਸੇ ਹੋਰ ਤਰ੍ਹਾਂ ਹੁੰਦੇ ਆ ਸੋ ਯੂ ਰੀਅਲੀ ਹੈਵ ਟੂ ਗੋ ਡੀਪ ਡਾਊਨ ਐਜ਼ ਅ ਪੇਰੈਂਟ ਫਰਸਟ ਆਫ ਆਲ ਜੇ ਤੁਹਾਨੂੰ ਲੱਗਦਾ ਤੁਸੀਂ ਘਰੇ ਬੈਸਟ ਆ ਉਹ ਤਾਂ ਬੈਸਟ ਆ ਵੀ ਤੁਸੀਂ ਘਰੇ ਐਜੂਕੇਸ਼ਨ ਦੇ ਸਕਦੇ ਹੋ ਯੂ ਕੈਨ ਕੋਚ ਦੈਮ ਯੂ ਕੈਨ ਗਾਈਡ ਦੈਮ ਫॉर ਲਾਈਫ ਹਾਊਐਵਰ ਸਾਰਿਆਂ ਨੂੰ ਨਹੀਂ ਅਪਲਾਈ ਹੁੰਦਾ ਇਸੇ 'ਚੋਂ ਕਈ ਬੰਦੇ ਇਹ ਆਰਗੂਮੈਂਟ ਕੱਢਦੇ ਨੇ ਜੀ ਕਿ ਜਿਹੜੇ ਪ੍ਰਾਈਵੇਟ ਸਕੂਲ ਨੇ ਵੀ ਉਹਨਾਂ 'ਚ ਜਾਣਾ ਚਾਹੀਦਾ I don't think so. ਮੈਨੂੰ ਨਹੀਂ ਲੱਗਦਾ ਕਿ ਉਹ ਇੱਕ ਈਵਨ ਡਿਬੇਟੇਬਲ ਆ ਕਿਉਂਕਿ ਐਜੂਕੇਸ਼ਨ ਤਾਂ ਜਿਨ੍ਹਾਂ ਨੇ ਪੜ੍ਹਨਾ ਜਿਵੇਂ ਪੁਰਾਣੇ ਟਾਈਮ 'ਚ ਕਹਿੰਦੇ ਹੁੰਦੇ ਸੀ ਸਰਕਾਰੀ ਸਕੂਲ 'ਚ ਵੀ ਪੜ੍ਹ ਜਾਂਦੇ ਸੀ ਰਾਈਟ ਜਿਹਨੇ ਪੜ੍ਹਨਾ ਦੈਟਸ ਅਪ ਟੂ ਦ ਚਾਈਲਡ ਸਟਰੀਟ ਲਾਈਟਸ ਦੇ ਥੱਲੇ ਵੀ ਪੜ੍ਹ ਲੈਂਦੇ ਸੀ ਸੋ ਆਈ ਡੋਂਟ ਫੀਲ ਕਿ ਪ੍ਰਾਈਵੇਟ ਸਕੂਲਸ ਦਾ ਇੱਕ ਇਸ਼ੂ ਆਪਾਂ ਨੂੰ ਇੱਥੇ ਲੈਣਾ ਚਾਹੀਦਾ ਇਟਸ ਮੋਰ ਲਾਈਕ ਤੁਹਾਨੂੰ ਇੰਡੀਵਿਜੂਅਲਾਈਜ਼ ਅਟੈਂਸ਼ਨ ਮਿਲ ਰਹੀ ਹੈ ਉੱਥੇ ਤੁਹਾਨੂੰ ਉੱਥੇ ਤੁਹਾਨੂੰ ਸਮਝਿਆ ਜਾ ਰਿਹਾ ਆਰ ਯੂ ਏਬਲ ਟੂ ਅੰਡਰਸਟੈਂਡ ਵਾਟਸ ਗੋਇੰਗ ਔਨ ਦੈਟਸ ਮੋਰ ਇੰਪੋਰਟੈਂਟ ਰਾਦਰ ਦੈਨ ਚੂਜ਼ਿੰਗ ਵੀ ਮੈਂ ਪ੍ਰਾਈਵੇਟ ਜਾਣਾ ਸਕੂਲ 'ਚ ਜਾਂ ਮੈਂ ਜਨਰਲ ਸਕੂਲ 'ਚ ਜਾਣਾ ਸੋ ਦੈਟਸ less of a debate but the bigger issue is to understand ਵੀ ਬੱਚੇ ਨੂੰ ਸਮਝ ਕਿੱਥੇ ਆ ਰਿਹਾ ਅੱਛਾ ਫਿਰ ਜਿਹੜੀਆਂ ਪੁਰਾਣੀ ਬਾਹਰ ਮਤਲਬ ਜਿਹੜੇ ਇੱਦਾਂ ਦੇ ਟਿਊਟਰ ਜਿਹੜੇ ਸੈਂਟਰ ਨੇ ਜਿਹੜੇ ਜਿਹੜਾ ਟਿਊਟਰਿੰਗ ਦਾ ਕੰਮ ਕਰਦੇ ਆ ਹਾਂਜੀ ਉੱਥੇ ਵੀ ਤਾਂ ਗਰੁੱਪ ਹੀ ਹੋਣਗੇ ਉੱਥੇ ਕਿਹੜੇ ਇੰਡੀਵਿਜੂਅਲਾਈਜ਼ਡ ਹਾਂਜੀ ਸੋ ਆਈ ਥਿੰਕ right now there's so many options ਕੱਲੇ ਇੱਕ ਰੈਗੂਲਰ ਸੈਟਿੰਗ ਨਹੀਂ ਹੈਗੀ ਬਹੁਤ ਜਿਹੜੇ ਇੰਸਟੀਟਿਊਟਸ ਨੇ ਜਾਂ ਬਹੁਤ ਜਿਹੜੇ ਕੋਚਿੰਗ ਸੈਂਟਰਸ ਨੇ ਟਿਊਟਰਸ ਨੇ ਉਹ ਪਰਸਨਲਾਈਜ਼ ਵੀ ਕਰਦੇ ਆ ਦੇ ਸਮਟਾਈਮਸ ਗਿਵ ਐਨ ਆਵਰ ਕਈ ਜ਼ੂਮ ਕਾਲ ਤੇ ਕਰ ਲੈਂਦੇ ਆ ਉਹ ਬੱਚੇ ਨੂੰ one on one ਪੜ੍ਹਾਉਂਦੇ ਆ ਮੇ ਬੀ ਇਨ ਪਰਸਨ ਵੀ one on one ਬਹਿ ਕੇ ਉਹਦੇ ਨਾਲ ਉਹਦਾ ਹੋਮਵਰਕ ਦੇਖ ਕੇ ਓਕੇ ਤੈਨੂੰ ਆ ਸਮਝ ਆ ਰਿਹਾ ਨਹੀਂ ਸਮਝ ਆ ਰਿਹਾ ਉਹ ਵੀ ਆਪਸ਼ਨ ਹੈਗੀ ਆ ਹੁਣ ਤੁਹਾਨੂੰ ਉਹ ਐਕਸਪਲੋਰ ਕਰਨਾ ਪੈਣਾ ਕਿ ਬੱਚਾ 2-3 ਦੇ ਗਰੁੱਪ ਵਿੱਚ ਪੜ੍ਹ ਸਕਦਾ ਔਰ ਉਹਨੂੰ ਐਕਚੁਅਲੀ one on one ਚਾਹੀਦਾ ਸੋ ਉਹ ਵੀ ਆਪਸ਼ਨਸ ਅਵੇਲੇਬਲ ਹੈਗੇ ਤੁਸੀਂ ਯੂ ਜਸਟ ਹੈਵ ਟੂ ਐਕਸਪਲੋਰ ਯੂ ਹੈਵ ਟੂ ਤੁਸੀਂ ਬਹਿ ਨਹੀਂ ਸਕਦੇ ਵੀ ਹੱਥ ਉੱਪਰ ਕਰਕੇ ਵੀ ਅਸੀਂ ਕੁਛ ਨਹੀਂ ਕਰ ਸਕਦੇ ਸੌਰੀ ਯੂ ਹੈਵ ਟੂ ਆਲਸੋ ਲੁੱਕ ਐਜ਼ ਅ ਪੇਰੈਂਟ ਅਗੈਨ ਆਈ ਗੋ ਬੈਕ ਟੂ ਦੈਟ ਬਿਕਾਜ਼ ਤੁਹਾਨੂੰ ਪਤਾ ਤੁਹਾਡਾ ਬੱਚਾ ਕਿਹੋ ਜਿਹਾ ਯੂ ਹੈਵ ਟੂ ਫਰਸਟ ਮੇਕ ਸ਼ੋਰ ਵੀ ਤੁਸੀਂ ਸਮਝਦੇ ਹੋ ਫਿਰ ਤੁਸੀਂ ਅੱਗੇ ਜਾ ਕੇ ਉਹਨੂੰ ਰਿਸੋਰਸਿਸ ਪ੍ਰੋਵਾਈਡ ਕਰ ਸਕਦੇ ਹੋ ਐਂਡ ਨਾਟ ਐਵਰੀਵਨ ਨੀਡਸ ਦੈਮ ਮੇ ਬੀ ਕਈ ਬੱਚੇ ਸਮਾਰਟ ਹੁੰਦੇ ਆ ਕਈ ਬੱਚੇ ਕੌਨਫੀਡੈਂਟ ਬਹੁਤ ਹੁੰਦੇ ਆ ਦੇ ਡੋਂਟ ਨੀਡ ਇਟ they're fine but ਜਿਨ੍ਹਾਂ ਨੂੰ ਚਾਹੀਦਾ ਉਹਨਾਂ ਨੂੰ ਡੈਫੀਨਿਟਲੀ ਦੇਣਾ ਚਾਹੀਦਾ ਅੱਛਾ ਫਿਰ ਹੁਣ ਇੱਕ ਆਰਗੂਮੈਂਟ ਇਹ ਵੀ ਦਿੱਤੀ ਜਾਂਦੀ ਹੈ ਕਿ ਜਿਹੜੇ ਬੱਚੇ ਕਈ ਸਲੋ ਨੇ ਸੁਸਤ ਨੇ ਉਹਨਾਂ ਨੂੰ ਬਾਹਰ ਭਾਵੇਂ ਤੁਸੀਂ ਜੋ ਮਰਜ਼ੀ ਕਰਾਈ ਜਾਓ ਉਹ ਫਿਰ ਵੀ ਨਹੀਂ ਚੱਲਦੇ ਆਈ ਫੀਲ ਲਾਈਕ ਇਹ ਮੈਂਟੈਲਿਟੀ ਬਹੁਤ ਪਹਿਲਾਂ ਤੋਂ ਚੱਲਦੀ ਆਉਂਦੀ ਆ ਤੇ it needs to stop it needs to stop now because ਤੁਸੀਂ ਇੱਕ ਬੱਚੇ ਨੂੰ ਲੇਬਲ ਨਹੀਂ ਕਰ ਸਕਦੇ ਕਿਉਂਕਿ that turns into a really big challenge later on ਜਦੋਂ ਬੱਚੇ ਨੇ ਓਵਰਆਲ ਉਹਦੀ ਜਦੋਂ ਗਰੋਥ ਹੋਣੀ ਹੈ ਜਦੋਂ ਉਹਨੇ ਵਿਚਰਨਾ ਸੋਸਾਇਟੀ ਵਿੱਚ ਉਹਨੂੰ ਲੱਗੂਗਾ ਕਿ I'm not worth anything maybe I'm not good enough ਕਿਉਂਕਿ ਮੈਨੂੰ ਸ਼ੁਰੂ ਤੋਂ ਹੀ ਕਿਹਾ ਗਿਆ ਵੀ ਮੈਂ ਤਾਂ ਸਲੋ ਹਾਂ ਮੈਥੋਂ ਕਿੱਥੇ ਕੁਛ ਹੋਣਾ ਜੇ ਤੁਸੀਂ ਉਹਦਾ ਸਮਝੋ ਮੇਬੀ ਪਰਸਪੈਕਟਿਵ ਤਾਂ ਉਹਨੂੰ ਇੱਦਾਂ ਲੱਗ ਸਕਦਾ ਕਿ ਮੈਨੂੰ ਕਦੇ ਹੈਲਪ ਹੀ ਨਹੀਂ ਮਿਲੀ ਰਾਈਟ ਮੇਬੀ ਮੈਂਟਲੀ ਮੇਬੀ studies ਦੇ ਵਿੱਚ somewhere that lacked so you don't want your child to complain at the end right ਸਗੋਂ ਤੁਹਾਨੂੰ ਹੋਣਾ ਚਾਹੀਦਾ ਕਿ ਇੱਦਾਂ ਕਿਉਂ ਕਰ ਰਿਹਾ ਉਹਦਾ ਕਾਜ਼ ਦੇਖੋ ਉਹਦੇ ਆਊਟਕਮਸ ਨਾ ਦੇਖੋ ਪਹਿਲਾਂ ਉਹਦਾ ਰੂਟ ਕਾਜ਼ ਤਾਂ ਦੇਖੋ ਕਿ ਕਾਹਤੋਂ ਸਲੋ ਆ ਨਿਮਰਤ ਤੁਸੀਂ ਖੁਦ ਟਿਊਟਰਿੰਗ ਸੈਕਟਰ 'ਚੋਂ ਹਾਂਜੀ ਤੁਹਾਡਾ ਵਾਹ ਪੈਂਦਾ ਸਟੂਡੈਂਟਸ ਨਾਲ ਰਾਈਟ ਆਪਣੀ ਕਮਿਊਨਿਟੀ 'ਚ ਕਿਹਨਾਂ ਸਬਜੈਕਟਸ ਦੇ ਵਿੱਚ ਸਟੂਡੈਂਟਸ ਦੀ ਜ਼ਿਆਦਾ ਪ੍ਰੋਬਲਮ ਹੈ ਆਈ ਫੀਲ ਲਾਈਕ math for sure math ਮਤਲਬ ਮੇਰੇ ਖਿਆਲ ਇਹ ਯੂਨੀਵਰਸਲ ਪ੍ਰੋਬਲਮ ਹੈ ਯੂਨੀਵਰਸਲ ਪ੍ਰੋਬਲਮ ਹੈ ਕਿਉਂਕਿ ਮੈਨੂੰ ਲੱਗਦਾ that means math teaching ਦਾ ਸਾਡਾ ਸਿਸਟਮ ਖਰਾਬ ਹੈ ਮੈਨੂੰ ਵੀ ਇਹੀ ਲੱਗਦਾ ਵਾਸ ਗੋਇੰ ਟੂ ਕਮ ਟੂ ਦੈਟ ਕਿਉਂਕਿ ਆਈ ਫੀਲ ਲਾਈਕ ਜਦੋਂ ਤੱਕ ਬੱਚਾ 7th to 8th ਗ੍ਰੇਡ ਤੱਕ ਆ ਉਹਨੂੰ ਟਾਈਮ ਟੇਬਲਸ ਵੀ ਨਹੀਂ ਕਰਾਉਂਦੇ ਲਾਈਕ ਜਿਹੜਾ ਮਲਟੀਪਲੀਕੇਸ਼ਨ ਹੁੰਦਾ ਰਾਈਟ ਕਰਾਉਂਦੇ ਆ ਵੈਰੀ ਵੈਰੀ ਸਲੋ ਓਕੇ ਤੂੰ ਆਪਣਾ ਟਾਈਮ ਲੈ ਡੂ ਇਟ ਇਟਸ ਫਾਈਨ ਡੂ ਇਨ ਯੋਰ ਟਾਈਮ
However, that's I think one of the most basic things ਜਿਹੜੀਆਂ ਆਉਣੀਆਂ ਚਾਹੀਦੀਆਂ ਉਹ ਤਾਂ ਲਾਈਕ ਰੱਟੇ ਵਾਂਗੂ ਆਉਣਾ ਚਾਹੀਦਾ ਰਾਈਟ ਕਿ ਬੱਚੇ ਨੂੰ ਸਮਝ ਆਵੇ ਵੀ 4 times 5 ਕੀ ਆ 7 times 8 ਕੀ ਆ they start from 1 they're like okay 7 times 1 ਇੱਦਾਂ 2 3 then they go up to 8 so I feel like ਉੱਥੇ ਬਹੁਤ ਵੱਡਾ ਗੈਪ ਆ ਕਿ ਇਹ ਵੀ ਸਮਝੋ ਕਿ what's important and what's not important so math teaching is I think kind of messed up here ਕਿਉਂਕਿ ਤੁਸੀਂ ਇੰਨੀਆਂ ਨਾ ਤਾਂ ਵਰਕਸ਼ੀਟਸ ਦਿੰਦੇ ਹੋ ਨਾ ਤੁਸੀਂ ਬੱਚੇ ਨੂੰ ਕਹਿੰਦੇ ਹੋ ਕਿ ਯਾਦ ਕਰਕੇ ਆ they're like ਕਿ okay ਠੀਕ ਆ ਯਾਦ ਰਹਿੰਦਾ ਨਹੀਂ it's fine you have a calculator right at the end of the day you have a calculator but ਉਸ ਚੀਜ਼ ਵਿੱਚ ਉਹਨੂੰ ਵੀ ਤਾਂ ਯੂਜ਼ ਕਰਨਾ ਆਉਣਾ ਪੈਣਾ right ਉਹ ਵੀ ਤਾਂ ਤੁਹਾਨੂੰ ਸਮਝਣਾ ਪੈਣਾ ਕਿ ਕਿੱਦਾਂ ਕੀ ਮੈਨੂੰ ਮੈਂਟਲੀ ਕਰਨਾ ਚਾਹੀਦਾ ਕੀ ਮੈਨੂੰ ਉੱਤੇ ਕਰਨਾ ਚਾਹੀਦਾ so I feel like math is really needed so 90% students ਨੂੰ math ਦੀ help ਚਾਹੀਦੀ ਆ ਬਿਲਕੁਲ ਤੇ ਫਿਰ math ਨਾਲ ਹੀ relate ਹੋ ਜਾਂਦਾ chemistry physics right ਜੇ math ਨਹੀਂ ਆਉਂਦਾ ਤਾਂ ਉਹ ਚੀਜ਼ਾਂ 'ਚ ਵੀ ਨਿਊਮੈਰੀਕਲਸ ਤੇ ਬੱਚੇ ਫਸ ਜਾਂਦੇ ਆ ਰਿਐਕਸ਼ਨਸ ਨਹੀਂ ਉਹਦੇ ਕੈਮਿਸਟਰੀ ਦੇ ਸਮਝ ਪਾਉਂਦੇ ਫਿਜ਼ਿਕਸ ਵਿੱਚ ਬਹੁਤ ਅੜ ਜਾਂਦੇ ਆ ਤੇ ਸਿਮਿਲਰਲੀ ਆਈ ਫੀਲ ਲਾਈਕ ਲੈਂਗੁਏਜ ਇਜ਼ ਸਟਿਲ ਓਕੇ ਬਟ ਉਹ ਵੀ ਡਿਪੈਂਡ ਕਰਦਾ ਹੁਣ ਕਈ ਬੱਚੇ ਇੱਥੇ ਇਮੀਗ੍ਰੈਂਟਸ ਆਉਂਦੇ ਆ ਰਾਈਟ ਉਹਨਾਂ ਨੂੰ ਲੈਂਗੁਏਜ ਵਿੱਚ ਬਹੁਤ ਇਸ਼ੂ ਹੁੰਦੀ ਆ ਉਹਨਾਂ ਨੂੰ ਐਕਸੈਂਟ ਪ੍ਰੋਬਲਮ ਆ ਜਾਂਦੀ ਆ ਫਿਰ ਉੱਥੇ ਆਪਾਂ ਫੋਕਸ ਕਰਦੇ ਆ ਸੋ ਇਹ ਸਾਰੀਆਂ ਚੀਜ਼ਾਂ ਆਈ ਫੀਲ ਲਾਈਕ almost everything depending on the child's needs ਪਰ number 1 problem ਹੈ math ਬਿਲਕੁਲ I stick to that ਮੈਨੂੰ ਲੱਗਦਾ ਹੁੰਦਾ ਕਿ ਮੈਥ ਤੋਂ ਸ਼ੁਰੂ ਕਰੋ ਤੇ ਜੇ ਤੁਹਾਨੂੰ ਮੈਥ ਸਮਝ ਆ ਗਿਆ ਇਹ ਤਾਂ ਮੈਨੂੰ ਵੀ ਹੁੰਦੀ ਸੀ ਜਦੋਂ ਮੈਂ ਪੜ੍ਹਦਾ ਸੀ I agree too because I feel like ਉਦੋਂ maybe ਤੁਹਾਡੀ ਜਨਰੇਸ਼ਨ ਵਿੱਚ ਤੁਹਾਨੂੰ ਤਾਂ ਵੀ ਥੋੜਾ ਸਟ੍ਰਿਕਟਲੀ ਪੜ੍ਹਾਉਂਦੇ ਸੀਗੇ ਰਾਈਟ ਹੁਣ ਤਾਂ ਤੁਸੀਂ ਫੋਰਸ ਨਹੀਂ ਨਾ ਕਰ ਸਕਦੇ ਸੋ ਮਤਲਬ ਵਿਚਾਰ ਬਦਲਨੇ ਪੈਣਗੇ ਮੈਨੂੰ ਆਪਣੇ ਕਿ ਵੀ ਬੱਚਿਆਂ ਨੂੰ ਅੱਜ ਕੱਲ੍ਹ ਥੋੜ੍ਹੀ ਜਿਹੀ ਜਿਹੜੀ ਪਰਸਨਲਾਈਜ਼ ਬਿਲਕੁਲ ਇੰਡੀਵਿਜੂਅਲਾਈਜ਼ ਅਟੈਂਸ਼ਨ ਦੇਣੀ ਚਾਹੀਦੀ ਆ ਸੋ ਤੁਸੀਂ ਨਹੀਂ ਐਟ ਦੀ ਐਂਡ ਆਫ ਦ ਡੇ ਅਗੈਨ ਸਾਰੇ ਬੱਚੇ ਸੇਮ ਨਹੀਂ ਹੈਗੇ ਸਾਰੇ ਬੱਚੇ ਇੱਕੋ ਹੀ ਥਾਲੀ 'ਚ ਨਹੀਂ ਬਿਲੋਂਗ ਕਰਦੇ ਰਾਈਟ ਤੁਹਾਨੂੰ ਦੇਖਣਾ ਪੈਣਾ ਕਿ ਔਰ ਮੇਬੀ ਸਮਝਣਾ ਪੈਣਾ ਮੋਰ ਲਾਈਕ ਰਾਈਟ ਕਿ ਉਹਨਾਂ ਦੀਆਂ ਸਟਰੈਂਥਸ ਕੀ ਨੇ ਪਲੇ ਵਿਦ ਦੇਅਰ ਸਟਰੈਂਥਸ। ਇਹ ਤਾਂ ਗੱਲ ਤੁਹਾਡੀ ਸਹੀ ਹੈ ਕਿ ਜਿਹੜਾ ਸਾਡਾ ਸਾਰੇ ਦਾ ਸਾਰਾ ਐਜੂਕੇਸ਼ਨ ਸਿਸਟਮ ਹੈ ਉਹ ਇਸ ਚੀਜ਼ ਦੇ ਉੱਤੇ ਬੇਸਡ ਹੈ ਵੀ ਇੱਕ ਚੀਜ਼ ਬਣਾ ਲਈ ਤੇ ਹੁਣ ਸਾਰਿਆਂ ਨੂੰ ਤੁਸੀਂ ਸੇਮ ਚੀਜ਼ ਪੜ੍ਹਾ ਦਿੱਤੀ ਬਿਲਕੁਲ ਤੇ ਜਿਹੜੀ ਹਰ ਇਨਸਾਨ ਹਰ ਬੱਚਾ ਯੂਨੀਕ ਹੈ ਬਿਲਕੁਲ ਉਹਦੀ ਯੂਨੀਕਨੈਸ ਨੂੰ ਤੇ ਅਸੀਂ ਸੈਲੀਬ੍ਰੇਟ ਨਹੀਂ ਕਰਦੇ ਪਹਿਲਾਂ ਬਿਲਕੁਲ ਯਾ ਕਿਉਂਕਿ ਉਹਨੂੰ ਕਹਿੰਦੇ ਆਪਾਂ ਕਰਿਕੂਲਮ ਕਹਿ ਲੈਂਦੇ ਹਾਂ ontario curriculum BC curriculum right ਉਹ ਸਾਰਾ ਇੱਕ ਸਿਲੇਬਸ ਬਣ ਜਾਂਦਾ ਐਂਡ ਦੈਨ ਟੀਚਰ ਹੈਜ਼ ਟੂ ਕਵਰ ਇਟ ਆਲ ਸੋ ਉਹ ਵੀ ਕੀ ਕਰ ਸਕਦੇ ਆ ਉਹਨਾਂ ਨੇ ਵੀ ਰਿਜ਼ਲਟ ਦੇਣਾ ਐਟ ਦੀ ਐਂਡ ਠੀਕ ਆ ਮੈਂ ਪੜ੍ਹਾਤਾ ਸਾਰਾ ਕੁਛ ਜਿਹੜਾ ਕੁਛ ਮੈਂ ਗ੍ਰੇਡ 8 ਨੂੰ ਪੜ੍ਹਾਉਣਾ ਸੀ ਔਰ ਮੇਬੀ ਗ੍ਰੇਡ 10 ਦਾ ਮੈਂ ਹੋਮਵਰਕ ਅਸਾਈਨ ਕਰਕੇ ਆਈ ਫਿਨਿਸ਼ਡ ਐਵਰੀਥਿੰਗ ਦੇ ਆਲਸੋ ਹੈਵ ਟੂ ਗਿਵ ਦੇਅਰ ਰਿਜ਼ਲਟ ਹਾਊਐਵਰ ਉਹਦੇ ਵਿੱਚ ਜਿਹੜੀ ਬੱਚੇ ਦੀ ਇੱਕ ਯੂਨੀਕਨੈਸ ਆ ਜਿਹੜਾ ਬੱਚਾ ਇੱਕ ਜਿਹੜੀ ਉਹਦੀ ਵਰਥ ਆ ਆਈ ਥਿੰਕ ਉਹ ਕਿਤੇ ਨਾ ਕਿਤੇ ਵੀ ਲੂਜ਼ ਇਟ ਸੋ ਉਹਦੇ ਲਈ ਇਟਸ ਵੈਰੀ ਵੈਰੀ ਇੰਪੋਰਟੈਂਟ ਵੀ ਜਿਹੜੀਆਂ ਪਰਸਨਲਾਈਜ਼ ਕਲਾਸਿਸ ਨੇ maybe tutors ਨੇ maybe coaching centers ਨੇ we also have to look at those resources ਕੁਦਰਤੀ ਹੈ ਜਦੋਂ ਅਸੀਂ ਇਹੋ ਜਿਹੇ ਟੌਪਿਕ 'ਤੇ ਗੱਲ ਕਰਦੇ ਹਾਂ ਕਈ ਵਾਰ ਪੇਰੈਂਟਸ ਦੇ ਮਨ 'ਚ ਹੁੰਦਾ ਮੈਨੂੰ ਕੋਈ ਉਹਨਾਂ ਦੇ ਸਵਾਲ ਆ ਜਾਂਦੇ ਨੇ ਹਾਂਜੀ ਅਤੇ ਤੁਹਾਡਾ ਨੰਬਰ ਸਾਡੇ ਸਟੂਡੀਓ ਤੋਂ ਲੈ ਸਕਦੇ ਜੇ ਕਿਸੇ ਨੇ ਲੈਣਾ ਬਿਲਕੁਲ ਅਤੇ ਜਿਹੜੇ ਕੁਛ ਉਸ ਤਰ੍ਹਾਂ ਦਾ ਸਵਾਲ ਕੋਈ ਨਿੱਜੀ ਸਵਾਲ ਪੁੱਛਣਾ ਚਾਹੁੰਦੇ ਆ ਹਾਂਜੀ ਅਤੇ ਹੋਰ ਕੋਈ ਤੁਸੀਂ ਚੀਜ਼ ਆਪਣੇ ਵੱਲੋਂ ਜਿਹੜੀ ਤੁਹਾਨੂੰ ਲੱਗਦਾ ਕਿ ਇਸ ਪੱਖ ਤੋਂ ਇੰਪੋਰਟੈਂਟ ਹੈ ਬਿਲਕੁਲ ਮੈਨੂੰ ਇਹ ਲੱਗਦਾ ਕਿ ਐਟ ਦੀ ਐਂਡ ਅਗੈਨ ਐਜੂਕੇਸ਼ਨ ਹੈਜ਼ ਟੂ ਸਟਾਰਟ ਫਰੋਮ ਪੇਰੈਂਟਸ ਉਹਨਾਂ ਨੂੰ definitely invest karna chahiye that's the biggest investment you can make if you make it in your child's life right as a parent thodi sab to vadi success eh hundi hai ki thode bacche pad gaye they made you proud it doesn't have to be scholars it doesn't have to be ਇਹੀ ਫੀਲਡ 'ਚ ਨਹੀਂ ਹੋਣੇ ਚਾਹੀਦੇ ਪਰ ਜਿਹੜੇ 'ਚ ਵੀ ਨੇ ਉਹ ਐਕਸੈਲ ਕਰਨ ਰਾਈਟ ਸੋ ਉਹਦੇ ਲਈ ਬਹੁਤ ਜ਼ਰੂਰੀ ਆ ਕਿ ਉਹਨਾਂ ਦੀ ਸਾਈਕੋਲੋਜੀ ਨੂੰ ਸਮਝੋ ਯੂ ਅੰਡਰਸਟੈਂਡ ਵੀ ਉਹਨਾਂ ਨੂੰ ਕੀ ਹੈਲਪ ਚਾਹੀਦੀ ਆ ਮੇਬੀ ਨਹੀਂ ਚਾਹੀਦੀ ਆਈ ਪਰਸਨਲੀ ਆਈ ਨੈਵਰ ਗੋਟ ਅ ਟਿਊਟਰ ਬਿਕਾਜ਼ ਮੈਨੂੰ ਨਹੀਂ ਸੀ ਲੋੜ ਅੰਟਿਲ I think I was in like grade 11 or 12. Although मैं एक कद्दी वारी I think I got tutoring. Before that, I don't think so. क्योंकि मैंने नहीं लोड सीगी. But I look at kids now. I look at their perspectives. ਉਹਨਾਂ ਨੂੰ ਜੇ ਉਹਨਾਂ ਨੂੰ ਨਾ ਸਮਝੋ ਤਾਂ ਉਹਨਾਂ ਨੂੰ ਲੱਗਦਾ ਕਿ ਨਾ ਤਾਂ ਸਾਨੂੰ ਸਮਝ ਆਇਆ ਨਾ ਸਾਨੂੰ ਸਕੂਲ ਪੜ੍ਹਾਇਆ ਤੇ ਨਾ ਹੀ ਸਾਨੂੰ we didn't even understand the concepts. So that should not be happening. ਕਿਉਂਕਿ ਉਹਦੇ ਨਾਲ ਜਿਹੜੀ overall growth ਆ ਤੇ ਉਹਨਾਂ ਦਾ ਮਾਈਂਡਸੈਟ ਜਿਹੜਾ ਬਣਨਾ ਅੱਗੇ ਜਾ ਕੇ ਜਦੋਂ ਉਹਨਾਂ ਨੇ ਇੰਡੀਪੈਂਡੈਂਟ ਹੋਣਾ ਯੂਨੀਵਰਸਿਟੀਜ਼ ਵਿੱਚ ਜਾਣਾ ਉੱਥੇ ਚੀਜ਼ਾਂ ਫਿਰ ਮੈਸਅਪ ਹੋ ਜਾਂਦੀਆਂ ਨੇ ਬਿਕਾਜ਼ ਦੈਨ ਇਟਸ ਟੂ ਲੇਟ ਰਾਈਟ ਫਿਰ ਤੁਸੀਂ ਕੀ ਸਾਈਕੋਲੋਜੀ ਨਾਲ ਖੇਡ ਸਕਦੇ ਹੋ ਕਿਉਂਕਿ ਇਟਸ ਆਲਰੇਡੀ ਡਨ ਇਟਸ ਆਲਰੇਡੀ ਡਿਵੈਲਪਡ ਸੋ ਰਾਦਰ ਸਟਾਰਟ ਅਰਲੀ ਤੁਸੀਂ ਦੇਖੋ ਬੱਚੇ ਨੂੰ ਕੀ ਹੈਲਪ ਚਾਹੀਦੀ ਆ ਦੇਰ ਇਜ਼ ਮਲਟੀਪਲ ਰਿਸੋਰਸਿਸ ਮੇਕ ਯੂਜ਼ ਆਫ ਦੈਮ ਅੱਗੇ ਪਤਾ ਕਰੋ talk to people talk to teachers maybe ਸਕੂਲ 'ਚ ਹੀ ਸੋਲਵ ਹੋ ਸਕਦੀ ਉਹ ਚੀਜ਼ ਸੋ just try your level best to understand ਵੀ ਬੱਚੇ ਨੂੰ ਹੈਲਪ ਚਾਹੀਦੀ ਕਿੱਥੇ ਆ
ਸੁਲਤਾਨ ਹੋਰੀ ਨੰਬਰ ਮੰਗ ਰਹੇ, ਤੁਸੀਂ ਨੰਬਰ ਸ਼ੇਅਰ ਕਰ ਹੀ ਦਿਓ ਆਪਣਾ ਜਾਂ ਤੁਸੀਂ ਚਲੋ ਤੁਹਾਡੇ ਆਫਿਸ 'ਚੋਂ ਲੈ ਲੈਣਾ। ਹਾਂਜੀ, ਸੁਲਤਾਨ ਜੀ ਸਾਡੇ ਸਟੂਡੀਓ 'ਚੋਂ ਲੈ ਲਿਓ ਤੁਸੀਂ ਬਾਅਦ 'ਚ। ਇਟਸ ਬ੍ਰੇਨਰਸ ਟਿਊਟਰਿੰਗ ਐਂਡ ਉਹ ਸਾਨੂੰ ਕੰਟੈਕਟ ਕਰ ਸਕਦੇ ਆ ਐਂਡ ਵੀ ਕੈਨ ਹੈਲਪ them with anything। ਥੈਂਕ ਯੂ ਨਿਮਰਤ, ਬਹੁਤ ਬਹੁਤ ਸ਼ੁਕਰੀਆ। Thank you so much।